हाँ जी दोस्तों, मेरे दोस्तों में किदा भी लग रही हूँ कमेंट करके दसन की गल हों इधर मिस्टर सिंह पानी पीते हुए तो हूँ बस आप थोड़ी देर च निकलेंगे। मैं तो ब्रेक अनमोल ने तो मैं पहले तो चाह पीती सी तो शायद ब्रेकफास्ट कर रहे हैं बस रेडी हूँ असं सारे तो फिर निकलते हैं तुहानू मिलते हैं फिर थोड़ी देर के दे। चलो भी काका जी चलिए निकल गए हूँ असं अगले वाले सफर से। तुहानू एक गल तो दसना असं भुल ही गए कि बिन्नी ने ना होटल बुक करता सीगा ऑनलाइन, ठीक है। तो कहें कि आप नैनीताल तो भी उपर जाके रहेंगे और भी वधिया मौसम होगा 15 किलोमीटर, तो इतने आके पता चलिया सानू भी असं 15 किलोमीटर पिछे बुक कर ਮੈਨੂੰ ਲੱਗਾ 15 ਕਿਲੋਮੀਟਰ ਦੂਰ ਹੈ ਮਤਲਬ ਕਿ ਉੱਪਰੋਂ ਥੱਲੇ ਨੂੰ ਆਉਣਾ ਪਊਗਾ। ਹਾਂ ਤੇ ਹੁਣ ਅਸੀਂ ਉੱਪਰ ਜਾ ਰਹੇ ਹਾਂ ਨੈਨੀਤਾਲ 15 ਕਿਲੋਮੀਟਰ ਅੱਗੇ। ਵੈਸੇ ਹੋਟਲ ਤਾਂ ਵਧੀਆ ਵਾ ਤੇ ਮਜ਼ਾ ਵੀ ਆ ਰਿਹਾ ਉੱਥੇ, ਵਿਊ ਵੀ ਵਧੀਆ ਵਾ, ਪਰ ਜੋ ਸੋਚਿਆ ਸੀ ਉਹਦਾ ਉਲਟੀ ਹੋ ਗਿਆ ਸਾਡੇ ਨਾਲ। ਅੱਗੇ ਤਾਂ ਤੁਸੀਂ ਵੀ ਜੇ ਕਿਸੇ ਨੇ ਇੱਦਾਂ ਹੀ ਬੁੱਕ ਕੀਤਾ ਤਾਂ ਪਲੀਜ਼ ਇਹ ਚੈੱਕ ਕਰ ਲਿਓ ਵੀ 15 ਕਿਲੋਮੀਟਰ ਅੱਗੇ ਆ ਜਾਂ ਪਿੱਛੇ ਆ। ਤੇ ਵਿਊ ਤੁਹਾਨੂੰ ਦਿਖਾਉਂਦੇ ਆ ਕਿੰਨਾ ਸੋਹਣਾ ਲੱਗ ਰਿਹਾ, पार्किंग ला के कैब करा के जाओ। हम अस पार्किंग ला ली है कैब ते जा रहे हूँ कश्मीरी वाला करवाते हैं वो फोटो का है। हां वो मिलती है यही हमारे पास से लगा के रखी है। कैसा वाला मेरे को ना आगे जाओ जाओ।
ਨਹੀਂ ਸਰ ਧੁੱਪ ਇੱਧਰ ਉੱਧਰ ਕਰਨੀ ਬਦਲ ਹਟੇ ਭਾਜੀ ਫੂਕ ਮਾਰੋ एक्सीडेंट से बचते हुए थोड़ी जी चढ़ाई चढ़ी है ते दीदी बैठ भी गए ने इस इंसान ने वो अगे वाले इस नहीं जो वीडियो बना रहे इस इंसान ने उत्ते जो ਵੀਡੀਓਗ੍ਰਾਫੀ ਮਨਾ ਕਰਤੀ ਫਿਰ ਉਹ ਲਾਊਡ ਨਹੀਂ ਹੋਊਗੀ ਮੇਰੇ ਹਿਸਾਬ मालूम है तेरे बाप को मत सिखा चल पूल देखो कितना सोना बने हुए हेलो ऊपर देखिए हेलो
हेलो बच्चा हेलो ठंडी हवा का आनंद मानते हुए आराम ना सुते थे वो कहते देख लो जिन्ना ने देखना जू वगैरह ना भी नहीं तो डब्बा मोटा आ इतनी सारी लाइन लगी हुई कल रिक्शा वास्ते ते इधर तुर के जा रहे हैं आप दे टुक टुक पे चल रहा है खाना पीना ते खा रहे हैं मोमोज अनमोल राय पाजी चाह फड़ो ये मिठी है ये फड़ो पाजी ਸਹਿਜ ਨੇ ਮੋੜਤਾ ਮੈਨੂੰ ਇਹਨਾਂ ਦੋਨਾਂ ਨੇ ਤਾਂ ਚਾਹ ਪੀ ਦਿੱਤੀ ਆ ਤੇ ਜਿਵੇਂ ਕਿ ਤੁਸੀਂ ਵੀਡੀਓ ਚ ਦੇਖਿਆ ਹੀ ਹੈ ਕਿ ਸਹਿਜ ਨੇ ਮੇਰੀ ਜਿਹੜੀ ਚਾਹ ਹੈ ਉਹ ਦਿੱਤੀ ਆ ਇਹਦੇ ਕੰਮ ਤੇ ਮੈਂ ਤੁਹਾਨੂੰ ਦਿਖਾਉਣੀ ਹਜੇ ਅਸੀਂ ਵਾਪਸ ਕਿੱਥੋਂ ਦਾ ਮੋੜ ਕੇ ਜਾਣਾ ਉਹ ਜਿੰਨੀ ਵੀ ਜਗ੍ਹਾ ਤੁਸੀਂ ਲੇਕ ਦੀ ਉਹ ਲਾਸਟ ਤੱਕ ਦੇਖ ਰਹੇ ਹੋ ਨਾ ਅਸੀਂ ਇੱਥੋਂ ਤੁਰ ਕੇ ਆਏ ਸੀ ਵਾਪਸ ਇੱਥੇ ਨਾ ਤਾਂ ਰਿਕਸ਼ਾ ਮਿਲ ਰਿਹਾ ਹੈ ਕੀ ਕਹਿੰਦੇ ਉਹਨੂੰ ਟੁੱਕ ਟੁੱਕ ਨਾ ਤਾਂ ਟੁੱਕ ਟੁੱਕ ਮਿਲ ਰਹੀ ਆ ਯਾਰ ਆਹ ਆਪਣੇ ਟਾਈਮ 'ਤੇ ਤਾਂ ਹੈ ਨਹੀਂ ਸੀਗਾ ਕੀ ਉਹ ਜਿਹੜੀ ਆਪਾਂ ਨੂੰ ਮਿਲੇ ਵੀ ਜੇ ਰੰਗ ਦੇ ਨਾ ਆਪਾਂ ਚੱਪੂ ਵਾਲੀ ਕਰ ਲਈ ਪਰ ਉਹ ਵੀ ਵਧੀਆ ਸੀ ਮਜ਼ੇਦਾਰ ਸੀ ਹੁਣ ਆਪਾਂ ਅਸੀਂ ਉਹ ਤੇ ਤੁਰ ਕੇ ਜਾਣਾ ਇਸ ਪੁਆਇੰਟ ਠੀਕ ਹੈ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ ਉੱਥੇ ਜਾ ਕੇ ਫਿਰ ਕੈਬ ਕਰਾ ਕੇ ਫਿਰ ਜਾਵਾਂਗੇ ਜਿੱਥੇ ਆਪਾਂ ਗੱਡੀ ਪਾਰਕ ਹੁਣ ਕੈਬ ਕਰਾ ਕੇ ਫਿਰ ਜਾਵਾਂਗੇ ਗੱਡੀ ਪਾਰਕ ਇੰਨਾ ਘੁੰਮ ਘੁੰਮ ਕੇ ਘੁੰਮੇ ਤੇ ਥੋੜ੍ਹਾ ਜਿਹਾ ਫਿਰ ਉੱਠੀ ਹਨਾ ਵੀ ਚਲੋ ਠੀਕ ਆ ਫਿਰ ਮਿਲਦੇ ਆਪਾਂ ਲੋ ਜੀ ਕੈਬ ਬੁੱਕ ਕਰ ਲਈ ਆ ਅਤੇ ਅਸੀਂ ਜਾ ਰਹੇ ਹਾਂ ਹੁਣ ਵਾਪਸ ਕਿਉਂਕਿ ਥੱਕ ਗਏ ਸੀ ਅਸੀਂ ਬਹੁਤ ਜ਼ਿਆਦਾ ओके ओके बाय बाय नैनीताल फिर कभी आवेंगे बहुत बढ़िया रहा सफर बस इस कैच खा रहे हैं कॉटन के कुछ भी खाओ नैनीताल तो असं आ गए वापस तो हम गड्डी पार्किंग च लगी सी तो गड्डी गई है मेल तो हूँ आप जा रहे हैं एक केड़ी जगह वा गब्बर ब्रिज तुहानू दिखाने जे सानू उत्थे कुछ मिल गया एक किसी ने सजेस्ट किया किसी ने सानू सजेस्ट किया ते आओ चलिए फिर ते एक गल होर तुहानू दस दिए मेरा गला गुला खराब भी हो गया जे किते मेरी आवाज तुहाडे तक ना पहुंची तो मैनू माफ करियो ठीक है सारे एक ब्रिज ता आ गया है ਨਾਂ ਤਾਂ ਪਤਾ ਨਹੀਂ ਕੀ ਆ ਇਸ ਤੋਂ ਇੱਕ ਅਗਲਾ ਬ੍ਰਿਜ ਆ ਉਹਨੂੰ ਕਹਿੰਦੇ ਨੇ ਗੱਬਰ ਬ੍ਰਿਜ ਗੱਬਰ ਬ੍ਰਿਜ ਕੀ ਸੋਚ ਕੇ ਨਾਮ ਰੱਖਿਆ ਹੋਵੇਗਾ
ਉਥੇ ਸ਼ੋਲੇ ਸ਼ੂਟਿੰਗ ਹੋਈ ਹੈ ਜੀ ਆ ਜਿਵੇਂ ਇੱਥੇ ਲੋਕੀ ਫੋਟੋ ਫੋਟੋ ਖਿਚਾਈ ਜਾਂਦੇ ਆ ਚੀਜ਼ ਫੋਟੋ ਪੁਆਇੰਟ ਹੀ ਕਹਿੰਦੇ ਆ ਗਏ ਹਾਂ ਜੀ ਅਸੀਂ ਗੱਬਰ ਬ੍ਰਿਜ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਹੋ ਰਿਹਾ ਗੱਬਰ ਬ੍ਰਿਜ ਦਾ ਪਾਣੀ आ गए असीं वापस होटल च फ्रैश हो गई मैं चेंज वेंज कर लिया इधर बैठा है बिमोल नज़ारे लैंदा होया हूँ असी चाह तुहानू पता है पता नहीं अज किन्नी वारी पी ली मैं उत्थे चाह पी रही सी ते बिन्नी कहिंदे ये भी चाह पी लो फटाफट फिर होर मंगोगे ठंडी हो जानी मैं क्या इन्निया चाहवा हूँ कि उदा दी बन नहीं रही ना जिदा दी मतलब मैं पीनी आ चाह उवें दी मिलदी नहीं पई मैनू तां मैं बार बार पी जानी मतलब इन्नी वारी भी नहीं पीती किन्नी वारी पीती होई चार पांच वारी होर नहीं कुछ दो वारी इत्थे पीती एक वारी उत्थे वो भी डुल गई सी जिहड़ी ते बस हुण चलना ना आपां किते बाहर थोड़ी देर ते थोड़ा जिहा जावांगे कुछ खा पी के क्योंकि बाहर दी चीज़ मतलब चीज़ां ज़्यादा वधिया टेस्टी लगदियां वा होटल नालों वैसे होटल दी बाद दिन हो गई है गुड मॉर्निंग ते चल रहा है नाश्ता ਪੰਜਾਬੀਆਂ ਦਾ ਫੇਵਰੇਟ ਨਾਸ਼ਤਾ ਆਲੂ ਦਾ ਪਰੌਂਠਾ ਸਹਿਜ ਨੇ ਆਰਡਰ ਕੀਤਾ ਸੀ ਅਸੀਂ ਸਹਿਜ ਨੂੰ ਕਿਹਾ ਕਿ ਸਹਿਜ ਆਪਾਂ ਅੰਦਰ ਹੀ ਖਾ ਲੈਂਦੇ ਹਾਂ ਸਹਿਜ ਕਹਿੰਦਾ ਨਹੀਂ ਕੋਈ ਗੱਲ ਨਹੀਂ ਧੁੱਪੇ ਬਹਿ ਕੇ ਖਾ ਲੈਂਦੇ ਮੈਂ ਤਾਂ ਸਨਸਕ੍ਰੀਨ ਲਾਈ ਹੋਈ ਕੱਲ੍ਹ ਨੇ ਲਾਈ ਤੇ ਆਪ ਸ਼ਾਮ ਨੂੰ ਬਹਿ ਗਿਆ ਟੇਸਟੀ ਹੈ ਸਵਾਦ ਹੈ ਕੰਮ ਖਾਓ ਚਲੋ ਚਲ ਅਸੀਂ ਤੁਹਾਨੂੰ ਮਿਲਦੇ ਹਾਂ ਬ੍ਰੇਕਫਾਸਟ ਕਰਕੇ ਮੈਂ ਰੈਡੀ ਹੋ ਗਈ ਹਾਂ ਇਹ ਰੈਡੀ ਨਹੀਂ ਹੋਏ ਬਸ ਅੱਜ ਅਸੀਂ ਜਾਣਾ ਮੇਰੀ ਅੱਖਾਂ ਨਹੀਂ ਖੋਲਦੇ ਮੇਰੀ ਧੁੱਪ ਇੰਨੀ ਮੇਰੀ ਅੱਖ ਖੋਲਦੀ ਨਹੀਂ ਗਈ ਅਤੇ ਤੁਹਾਨੂੰ ਦੱਸਦੇ ਹਾਂ ਥੋੜ੍ਹੀ ਦੇਰ 'ਚ ਅਜੇ ਪੈਕਿੰਗ ਵੈਕਿੰਗ ਕਰਨੀ ਹੈ ਨਾਸ਼ਤਾ ਕਰ ਲਈਏ ਫਿਰ ਮਿਲਦੇ ਆਪਾਂ ਥੋੜ੍ਹੀ ਦੇਰ 'ਚ ਬ੍ਰੇਕਫਾਸਟ ਹੋ ਗਿਆ ਡਨ ਅਤੇ ਅੱਜ ਮੈਂ ਪਾਇਆ ਜੀ ਇੰਡੀਅਨ ਵੇਅਰ ਟ੍ਰੈਡੀਸ਼ਨਲ ਕੁੜਤਾ ਨਾਲ ਪਲਾਜ਼ੋ ਪਾਇਆ ਅਤੇ ਸਹਿਜਪ੍ਰੀਤ ਤਾਂ ਰੈਡੀ ਆ ਅੱਜ ਸਹਿਜ ਨੂੰ ਨਾ ਅਸੀਂ ਜਿਹੜੇ ਕੱਪੜੇ ਲੈ ਕੇ ਆਏ ਸੀ ਆਪਾਂ ਉਹ ਨਹੀਂ ਸਹਿਜ ਨਹੀਂ ਪਾਉਣੇ ਜਿਹੜੇ ਉਹਨੂੰ ਪਸੰਦ ਆਉਂਦੇ ਆ ਉਹ ਹੀ ਪਾ ਲੈਂਦਾ ਵਾ ਅੱਜ ਉਹਨੇ ਇਹੀ ਪਾ ਲਈ ਫਿਰ ਤੋਂ ਅਤੇ ਖਲਾਰਾ ਤੁਹਾਨੂੰ ਦਿਖਾ ਦਿੰਦੀ ਹਾਂ ਹੁਣ ਮੈਂ ਕਰਨ ਜਾ ਰਹੀ ਹਾਂ ਪੈਕਿੰਗ ਮੇਰਾ ਥੋੜ੍ਹਾ ਨਾ ਗਲਾ ਖਰਾਬ ਹੋ ਗਿਆ ਐਕਚੁਅਲੀ ਮੈਂ ਠੰਡਾ ਪਾਣੀ ਨਹੀਂ ਨਾ ਪੀਂਦੀ ਅਤੇ ਇੱਥੇ ਦਾ ਬੋਟਲ ਵਾਲਾ ਵੀ ਮਿਲਦਾ ਗਰਮ ਪਾਣੀ ਮਿਲਿਆ ਨਹੀਂ ਨਾ ਕਿਹਾ ਵੀ ਨਹੀਂ ਮੈਂ थले बैग भी कट दे सारा कुछ मेट ਰੈਡੀ ਸਾਰੇ ਜਣੇ ਅਤੇ ਵਿਊ ਤੁਸੀਂ ਬਸ ਵਿਊ ਵਿਊ ਦੇਖ ਲਿਆ ਹੁਣ ਦੋ ਦਿਨ ਹੁਣ ਅਸੀਂ ਜਾਣ ਲਈ ਰੈਡੀ ਹਾਂ ਅਤੇ ਸਮਾਨ ਪੈਕ ਹੋ ਗਿਆ ਸਹਿਜ ਤੁਸੀਂ ਆਪਦਾ ਸੂਟ ਕਿਸ ਲੈ ਕੇ ਜਾ ਰਹੇ ਹੋ ਲੈ ਜਾਓਗੇ ਚਲੋ ਵੀ ਚੱਕੋ ਚੱਕੋ ਬੈਗ ਬੂਗ ਚਲੋ ਚਲਦੇ ਬਣੇ ਮੇਰਾ ਬੈਗ ਕਿੱਥੇ ਹੈ ਮੋਲ ਦਾ ਚੱਲ ਰਿਹਾ ਫੋਟੋ ਸੈਸ਼ਨ ਉਹ ਆ ਜਾ ਕਾਕੇ ਅਨਮੋਲ ਆ ਵੀ ਰੱਖ ਦੇ ਅਨਮੋਲ ਆ ਟ੍ਰਾਈਪੋਡ ਵੀ ਹੋ ਗਿਆ ਡਨ
ਸਿੱਧਾ ਜਿਹਾ ਕਰਕੇ ਰੱਖੋ ਥੱਲੇ ਰੱਖ ਦੋ ਫਿਰ ਬਸ ਹੋ ਗਿਆ ਜਰਾ ਕਿ ਸਟ੍ਰੈਪ ਇਹ ਤਾਂ ਥੱਲੇ ਰੱਖ ਦੋ ਫਿਰ ਕੋਈ ਨਹੀਂ ਇਹਨੂੰ ਫਿਲਹਾਲ ਤੇ ਫੜਾ ਦੇ ਨਾ ਉਹਨੂੰ ਫੜਾ ਦੇ ਇਕੱਲੇ ਪਾਪਾ ਹਾਂਜੀ ਇਹਨੂੰ ਫਿਰ ਇਹਦੇ ਥੱਲੇ ਰੱਖ ਚਲਾ ਚਲਾ ਦੇ ਚਲਾਓ ਵੀ ਨਹੀਂ ਕਰਾਓ ਛੇਤੀ ਬਿੱਲੀ ਪਰੇ ਸਰ ਚਲੋ ਇਸ ਸਾਈਡ ਫੋਨ ਮਿਲ ਗਿਆ ਤਾਂ ਇਹ ਹੋਟਲ ਸੀ ਆਪਣਾ ਕਿਤੇ ਪੈਸ ਤਾਂ ਰੱਖੋ ਬਾਥਰੂਮ ਚ ਬਾਥਰੂਮ ਚ ਮੈਂ ਫੋਨ ਕੋ ਲਈ चलो भी ओके ओके बाय बाय वादियो फिर मिलेंगे अगली गेड़ी च अनमोल कितना प्यार है ना लाफी के ऊपर है ना कलर कितना सोना हवा ठंडी ठंडी चल रही है उधर कुछ लड़ाई चल रही है मैं बैठूंगा इतने ਕਿਹੜਾ ਸ਼ੋਲਡਰ ਡਰੋਪ ਸ਼ੋਲਡਰ ਡਰੋਪ ਸ਼ੋਲਡਰ ਲਿੱਤੀਆਂ ਨੇ ਉੱਥੇ ਨਾ ਮੈਨੇ ਬਿਲਿੰਗ ਕਾਊਂਟਰ 'ਤੇ ਪਹਿਲੇ ਨੇ ਪਰਪਲ ਜਿਹੇ ਕਲਰ ਦੀ ਚੱਕੀ ਹੈ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਤੁਸੀਂ ਇੱਥੇ ਖੜੋ ਮੈਂ ਆਉਣਾ ਲੈ ਕੇ ਪਰਪਲ ਨਹੀਂ ਆਉਣਾ ਗ੍ਰੀਨ ਕਲਰ ਸੀਗਾ ਭਾਈ ਪਰ ਉਹਨਾਂ ਪਲੇਨ ਜਿਹੀ ਸੀ ਕਲਰ ਸੀਗਾ ਜਿਹੜਾ ਬਿਲਕੁਲ ਡਲ ਗ੍ਰੀਨ ਹੁੰਦਾ ਨਾ ਉਹ ਸੀਗਾ ਟੀ-ਸ਼ਰਟ ਦਾ ਟੀ-ਸ਼ਰਟ ਦਾ ਸੋਲਿਡ ਟੀ-ਸ਼ਰਟ ਸੀ ਸੋਲਿਡ ਕਲਰ ਪੂਰਾ ਡਲ ਅਸੀਂ ਚਲੇ ਗਏ ਇੱਕ ਆ ਸੀ ਕੋ ਸੀ ਮੈਂ ਬਿਲ ਕਾਊਂਟਰ ਤੇ ਸੋਚਿਆ ਮੈਂ ਕਿਹਾ ਯਾਰ ਇਹੀ ਲੈਣੀ ਫੇਰ ਮੈਂ ਉੱਥੇ ਖੜੀ ਹੋਈ ਬਾਈ ਵਾਰੀ ਮੈਂ ਕਿਹਾ ਦੀਪ ਤੂੰ ਹੀ ਖੜੋ ਉਹ ਭੱਜ ਕੇ ਜਾ ਕੇ ਚੱਕ ਕੇ ਲੈ ਆਇਆ ਪਰਪਲ ਵਾਲੀ ਨਾ ਪਰਪਲ ਵਾਲੀ ਬਹੁਤ ਸੁਣ ਜਿਹੜੀ ਤੁਸੀਂ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਟੇਸਟੀ ਸੀ ਲੱਗ ਰਹੀ ਹੈ ਤਿੰਨ ਹੀ ਆ ਆਪਾਂ ਚਾਰ ਜਾਣੇ ਆ ਸਾਰੀ ਨੂੰ ਦੇ ਦੇਣਾ ਥੋੜੀ ਜਿਹੀ ਮੋਮੋਜ਼ ਵੀ ਆ ਹੋਰ ਮੰਗਾਇਆ ਤੁਹਾਡੇ ਤੋਂ ਉਹਨਾਂ ਦਾ ਢਿੱਡ ਨਹੀਂ ਫਲਦਾ ਮੋਮੋਸ ਖਾ ਖਾ ਕੇ ਕੱਲ ਵੀ ਖਾਦੇ ਤੁਸੀਂ ਪਰਸੋਂ ਵੀ ਖਾਦੇ ਸੀਗੇ ਪਰਸੋਂ ਕਦੋਂ ਖਾਦੇ ਕੱਲ ਹੀ ਖਾਦੇ ਕੱਲ ਹੀ ਅੱਛਾ ਪਰਸੋਂ ਕਦੋਂ ਕਿਉਂ ਪਰਸੋਂ ਨਹੀਂ ਖਾਦੇ ਨਾ ਰਾਹ ਜਾਂਦੇ ਹੋਏ ਨਾ ਹਾਂ ਚੱਲ ਨਹੀਂ ਖਾਦੇ ਕੱਲ ਤਾਂ ਖਾਦੇ ਹੀ ਆ ਨਾ ਪਰ ਦੋ ਪਲੇਟਾਂ ਉਹ ਇੰਨੇ ਜੈ ਉਹਨਾਂ ਦਾ ਵੀ ਕੋਈ ਇੰਨਾ ਸਵਾਦ ਸਵਾਦ ਨਹੀਂ ਚਟਨੀ ਤਾਂ ਵੀ ਸਾਰਾ ਸਵਾਦ ਨਹੀਂ ਚਟਨੀ ਸੱਚ ਤੁਹਾਨੂੰ ਦੱਸਣਾ ਭੁੱਲ ਗਏ ਕੱਲ ਅਸੀਂ ਮੋਮੋਜ਼ ਦੇ ਚੱਕਰਾਂ 'ਚ ਰੁਕੋ ਆਪਦੇ ਅਲਗ ਕੱਲ ਅਸੀਂ ਨਾ ਮੋਮੋਜ਼ ਦੇ ਚੱਕਰ ਬਿੰਨੀ ਨੂੰ ਕਿਸੇ ਨੇ ਦੱਸਿਆ ਬਈ ਸੋਨਮ ਕਰਕੇ ਇੱਕ ਸ਼ੋਪ ਆ ਹੈ ਨਾ ਸੋਨਮ ਹੀ ਸੀ ਨਾ ਸੋਨਮ ਸੋਨਮ ਮੋਮੋਜ਼ ਹੈ ਅਤੇ ਬਿੰਨੀ ਨੇ ਕਿਸੇ ਫਰੈਂਡ ਨੇ ਦੱਸਿਆ ਵੀ ਉਹਦੇ ਮੋਮੋਜ਼ ਜਿਹੜੇ ਨਾ ਬਹੁਤ ਟੇਸਟੀ ਹੁੰਦੇ ਉਹਦੇ ਕਰਕੇ ਅਸੀਂ 2 ਕਿਲੋਮੀਟਰ ਤੁਰ ਕੇ ਲੇਕ ਤੋਂ ਲੈ ਕੇ ਕਿੱਥੋਂ ਤੱਕ ਗਏ ਸੀ ਮੰਦਰ ਤੱਕ ਲਾਸਟ ਤੱਕ ਲਾਸਟ ਤੱਕ ਜਿੱਥੇ ਤੱਕ ਲੇਕ ਮਤਲਬ ਹੁੰਦੀ ਹੈ ਤੁਹਾਨੂੰ ਦਿਖਾਇਆ ਵੀ ਹੈ ਵੀਡੀਓ 'ਚ
ਤੇ ਜਦੋਂ ਅਸੀਂ ਪਹੁੰਚੇ ਉੱਥੇ ਅਸੀਂ ਕਿਹਾ ਮੋਮੋਸ ਉਹ ਕਹਿੰਦੇ ਹੈ ਹੀ ਨਹੀਂ ਓਹੋ ਮੈਂ ਮੋਮੋਸ ਦੇ ਚੱਕਰਾਂ 'ਚ ਕਿੰਨੇ ਸੋਹਣੇ ਸੋਹਣੇ ਰੈਸਟੋਰੈਂਟ ਤੱਕ ਉੱਥੇ ਤਿਆਗ ਕੇ ਆਏ ਅਸੀਂ ਫਿਰ ਜਾ ਰਹੇ ਅਸੀਂ ਤੇ ਜੰਗਲ ਜਿਹਾ ਆਇਆ ਜਿੱਦਣ ਆਪਾਂ ਆਉਂਦੇ ਪਏ ਸੀਗੇ ਅਸੀਂ ਆਪਾਂ ਘਰੇ ਆ ਗਏ ਅਸੀਂ ਤੇ ਬਸ ਹੁਣ ਮੈਂ ਚੇਂਜ ਕਰਨ ਲੱਗੀ ਹਾਂ ਮੋੜ ਨਿਕਲਿਆ ਬਾਥਰੂਮ 'ਚੋਂ ਮੈਂ ਨਹਾ ਕੇ ਹੁਣ ਬਸ ਲੇਟ ਜਾਊਂਗੀ ਬਹੁਤ ਥਕਾਵਟ ਜਿਹੀ ਹੋਈ ਪਈ ਆ ਅਤੇ ਟ੍ਰਿਪ ਸਾਰਿਆਂ ਨੇ ਦੱਸਿਓ ਕਿੱਦਾਂ ਦਾ ਲੱਗਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਵੀ ਕਰਿਓ ਅਤੇ ਦੱਸਿਓ ਕਿ ਇਹ ਟ੍ਰਿਪ ਕਿੱਦਾਂ ਦਾ ਲੱਗਾ ਅਤੇ ਸਾਹਮਣੇ ਗਿਆ ਖੇਡਣ ਮਤਲਬ ਆਪਣੇ ਫਰੈਂਡਸ ਨੂੰ ਮਿਲਣਗੇ ਖਾਣਾ ਪੀਣਾ ਅਸੀਂ ਰਸਤੇ 'ਚ ਖਾ ਰਹੇ ਸੀ ਹੁਣ ਬਸ ਨਹਾਵਾਂਗੇ ਅਤੇ ਬਸ ਰੈਸਟ ਰੁਸਟ ਕਰਾਂਗੇ ਸੌ ਜਾਵਾਂਗੇ ਅਤੇ ਮੇਰੇ ਅੰਦਰ ਬੈਡਰੂਮ 'ਚ ਆ ਉਹ ਪਹਿਲਾਂ ਹੀ ਉਹ ਫਿਰ ਡਰਾਈਵ ਕਰਕੇ ਅਸੀਂ ਨਾ ਥੱਕ ਗਏ ਅਤੇ ਤੁਹਾਨੂੰ ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ